ਪੀਰ ਪਰਵੇਸ਼ ਬਖਸ਼ ਹੈ ਮੁਰਸ਼ਿਦ ਮੇਰਾ ਕਾਂਬਲ ਮਰਦ ਲਲਾਰੀ ਹੱਕ ਵਪਾਰੀ ਜਿਸ ਇਸ਼ਕੂ ਦੇ ਰੰਗ ਦਿਲੇ ਨੂੰ ਮੇਰੇ ਐ ਸੁਖਨ ਜ਼ਬਾਨ ਸਵਾਰੀ ਤੇ ਰਹਿਮਤ ਭਾਰੀ ਜਿਸ ਦੇ ਤਰਸੋਂ ਤਰਸ ਅੰਦਰ ਐ ਖਲਕਤ ਸਾਰੀ ਮੁਹੱਬਤ ਭਾਰੀ ਕਸੂਰ ਮੰਦ ਮੰਗ ਮਦਦ ਪੀਰ ਪਰਵੇਸ ਕੋਲੋਂ ਜਦ ਪਵੀ ਮੁਸ਼ਕਲ ਭਾਰੀ ਤੇ ਜਾਂਦੀ ਵਾਰੀ ਗੱਲ ਸਮਝ ਖੁਦਾ ਦਾ ਵਾਸਤਾ ਹੀ ਗੱਲ ਗੱਲ ਅੰਦਰ ਪੈਦਾ ਰਾਜ਼ ਕਰਦੀ ਗੱਲ ਯੋਮੇ ਲਸਤ ਤੇ ਤੂਰ ਤੇ ਬਾ ਗੱਲ ਕਭਿਉ ਪਈ ਆਵਾਜ਼ ਕਰਦੀ ਹੁਜਰੇ ਦਿਲ ਦੇ ਬੈਠ ਯਕੀਨ ਆਸਨ ਗੱਲ ਪਈ ਆਦਾ ਨਮਾਜ਼ ਕਰਦੀ ਗੱਲ ਵਾਲਾ ਜੇ ਗੱਲ ਸਰਦਾਰ ਦਸੇ ਗੱਲ ਵਿੱਚ ਹਵਾ ਪਰਵਾਜ਼ ਕਰਦੀ ਇਹ ਗੱਲ ਦੂਰ ਦੀ ਹੈ ਸਰੂਰ ਜਿੱਥੇ ਅਸਦ ਵਾਲਿਆਂ ਦਾ ਉੱਥੇ ਮੇਲ ਹੀ ਨਹੀਂ ਉਹ ਖੇਤੀ ਗਾਇਰ ਦੀ ਵਿੱਚ ਜੋ ਮੂੰਹ ਪਾਏ ਛੇੜੂ ਰਹਿਣ ਦਿੰਦਾ ਵਿੱਚ ਛੇੜਦੇ ਨਹੀਂ ਆ ਭਾਂਡੇ ਉਸ ਵਿੱਚ ਕਰਮ ਦਾ ਖੈਰ ਪੈਂਦਾ ਜਿਹਦੇ ਵਿੱਚ ਤੇ ਖੁੱਦੀ ਦੀ ਤੇੜੀ ਨਹੀਂ মুনਕਰ ਅਲੀ ਦਾ ਹੋਵੇ ਸਰਦਾਰ ਜਿਹੜਾ ਮੁਸਲਮਾਨੀ ਦਾ ਤੇ ਕੋਈ ਗਵੇੜੀ ਨਹੀਂ ਤੇ ਬਾਬੇ ਨੇ ਲਿਖਦੇ ਨੇ ਹੁਸਨ ਸਵਾਲ ਹੈ ਇਸ਼ਕ ਜਵਾਬ ਹੈ ਹੁਸਨ ਸਰਕਾਰ ਦੀ ਵਿੱਚ ਖਿਦਮਤ ਆਣ ਸलाम बजाਇਆ ਏ ਹੁਸਨ ਇਸ਼ਕ ਦੀ ਸੂਰਤ ਨੂੰ ਵੇਖ ਕੇ ਅੱਗੋਂ ਆਸ ਕੇ ਇਹ ਫਰਮਾਇਆ ਏ ਐ ਮਿੱਠੀਆਂ ਦਗਲਾਂ ਦੇ ਕੇ ਪਿਆਰ ਦੀਆਂ ਆਸ਼ਕਾਂ ਤਾਂ ਹੀ ਵਸਾਇਆ ਏ ਐਸੇ ਵਿੱਚ ਮੁਹੱਬਤਾਂ ਮਹਿਵ ਕੀਤੇ ਮਰਨ ਜੀਵਨ ਦਾ ਚੇਤਾ ਭੁਲਾਇਆ ਏ ਦੁਨੀਆਂ ਵਿੱਚ 10 ਆਸ਼ਕਾਂ ਨੇ ਇੱਕ ਹੀ ਉਲਫਤਾਂ جنگ ਰਚਾਇਆ ਏ ਬਦਿਆ ਤੂੰ ਤੇ ਜਿੱਤ ਗਏ ਆਸ਼ਿਕ ਤਗਮਾ ਨਾਮ ਦਾ ਕਿਸ ਨੇ ਪਾਇਆ ਏ حضرت ਸ਼ਿਕਾਹਦੇ ਨੇ ਸੁਣੋ ਜਨਾਬ ਮੈਂ ਦੱਸਣਾ ਹਾਂ ਅਸਲੀ ਜੋ ਜੋ ਕਰਕੇ ਘਾਰ ਆਇਆ ਅਮਾਵਾ ਨੂੰ ਕੱਢ ਬਸਤ ਵਿੱਚੋਂ ਸੁਣੇ ਆਦਮ ਦੇ ਕੱਢ ਕੇ ਬਾਰ ਆਇਆ ਆਬੀਲ ਕਬੀਲ ਦਾ ਜੰਗ ਕੀਤਾ ਤੇ ਭਾਈ ਦੇ ਹੱਥੋਂ ਭਾਈ ਨੂੰ ਉਮਾਰ ਆਇਆ ਬੇੜਾ ਨੂੰ ਦਾ ਵਿੱਚ ਤੂਫਾਨ ਆਂਦਾ ਉੱਤੇ ਯੂਬ ਦੇ ਬਣ ਕੇ ਬਾਰ ਆਇਆ ਇਸਮਾਈਲ ਨੂੰ ਛੁਰੀ ਦੇ ਹੇਠ ਆਂਦਾ ਯਾਕੂਬ ਦਾ ਨੂਰ ਬਸਾਰ ਆਇਆ ਕਿੱਥੇ ਚਾਨਣ ਜ਼ੁਲੈਖਾ ਦੀਆਂ ਅੱਖੀਆਂ ਦਾ ਯੂਸਫ ਖੂਦ ਦੇ ਵਿੱਚ ਉਤਾਰ ਆਇਆ ਤੂਰ ਤੇ موسی بے ਹوش ਕੀਤੇ ਈਸਾ ਚੜ੍ਹ ਅਸਮਾਨ ਤੇ ਉਤਾਰ ਆਇਆ ਆਰੇ ਨਾਲ ਚਰਾਇਆ ਸੀ ਜ਼ਕਰੀਆ ਨੂੰ ਮਨਸੂਰ ਸੂਲੀ ਤੇ ਝਾੜ ਕੇ ਤੇ ਉਤਾਰ ਆਇਆ ਸੀਸਾ ਸਰਮੱਦ ਦਾ ਕਟਿਆ ਮੈਂ ਸ਼ਾਹ ਸ਼ਮਸ ਦੀ ਖਲਵੀ ਉਤਾਰ ਆਇਆ ਕੀਤੇ ਰੋਡੇ ਜਲਾਲੀ ਦੇ ਡਕਰੇ ਮੈਂ ਕੀਮਾ ਕੱਟ ਵੀ ਕਿਸੇ ਨਹੀਂ ਕਾਰ ਆਇਆ ਸਰੇ ਮੈਦਾਨ ਵਿਛਾੜਿਆ ਮੈਂ ਉਹ ਤਾਂ ਸਰਬਤੀ ਸਤਮ ਵਾਹ ਗੁਜ਼ਾਰ ਆਇਆ ਮਾਰਿਆ ਸਰ ਫਰਿਆਦ ਦੇ ਮੈਂ ਪੁੰਨੂ ਥੱਲਾ ਵਿੱਚ ਹੁੰਦਾ ਹੂੰ ਅਖਬਾਰ ਆਇਆ ਮਜਨੂ ਮਾਰਿਆ ਰੋਲ ਕੇ ਵਿੱਚ ਜੰਗਲਾਂ ਸ਼ੈਖ ਸਨਿਆਨ ਵੀ ਸੂੜੀਆਂ ਚਾਰ ਆਇਆ ਰਾਂਝੇ ਜੱਟ ਦੇ ਵੀ ਕੰਨ ਮੈਂ ਪਾੜੇ ਮਹੀਂ ਬਾਲ ਡੁੱਬਾ ਨਹੀਂ ਬਾਹਰ ਆਇਆ ਤੇ ਮੈਂ ਅਸ਼ਕਾਂ ਨਾਲ ਨਹੀਂ ਘਟ ਕੀਤੀ ਅਵੈਸ ਕਰਨੀ ਦੇ ਦੰਦ ਉਹ ਖਾੜ ਆਇਆ حضرت ਉਮਰ ਸੁਮਾਨ ਸ਼ਹੀਦ ਕੀਤੇ ਉਹ ਬਲਾਲ ਸੀ ਹੋ ਨਸਾਰ ਆਇਆ ਜਿਗਰ ਹਮਜ਼ਾਦਾ ਚੀਰ ਦੁਖਨ ਕੀਤਾ ਐ ਦਰਜਿਆਂ ਤੇ ਕਰਕੇ ਮੈਂ ਬਾਰ ਆਇਆ حضرت ਅਸਨ ਤਾਈ ਸੀ ਮੈਂ ਜ਼ਹਿਰ ਦਿੱਤੀ ਜ਼ਰਾ ਨਹੀਂ ਤਰਸ ਸਰਕਾਰ ਆਇਆ ਲੱਖਾਂ ਖੂਨ ਕੀਤੇ ਮੈਂ ਆਸ਼ਕਾਂ ਦੇ ਤੇਰੀ ਕਸਮ ਮੰਨੂ ਨਹੀਂ ਪਿਆਰ ਆਇਆ ਸਭ ਆਸ਼ਕਾਂ ਤੋਂ ਹੁੰਦੀ ਰਹੀ ਜਿੱਤ ਮੇਰੀ ਪਰਿਕਸ਼ਤੀ ਕੋਲ ਮੈਂ ਵੀ ਆ ਰਾਇਆ حضرت ਹਸਨ ਨੇ ਆਖਿਆ ਦਸੀਂ ਯਾਰਾ ਕੋਣ ਅਸਤੀ ਮੰਨੂ ਸੁਣ ਕੇ ਬੜਾ ਪਿਆਰ ਆਇਆ حضرت ਈਸ਼ਕ ਆਖਿਆ ਜਨਾਬ ਦਸਣਾ ਹਾਂ ਦਸਣ ਲੱਗਾ ਨਹੀਂ ਕਰਨਾ ਉਧਾਰ ਆਇਆ ਕਰਬਲਾ ਦੇ ਐਨ ਮદાન ਅੰਦਰ ਸੋਹਣਾ ਦੁਲਦਲ ਦਾ ਜਦੋਂ ਅਸਵਾਰ ਆਇਆ ਭਾਈ ਪੁੱਤ ਭਤੀਜੜੇ ਸ਼ਹੀਦ ਹੋ ਗਏ ਈ ਕੱਥਰ ਨਹੀਂ ਅੱਖਿਉ ਉਹ ਬਾਹਰ ਆਇਆ ਗੋਦ ਵਿੱਚ ਮਾਸੂਮ ਨੇ ਤੀਰ ਖਾਦਾ ਫੇਰ ਵੀ ਰੱਬ ਦਾ ਸ਼ੁਕਰ ਗੁਜ਼ਾਰ ਆਇਆ ਹੌਸਲੇ ਸਬਰ ਇਕਰਾਰ ਨੂੰ ਛੱਡਿਆ ਨਹੀਂ ਭਾਵੇਂ ਦੁੱਖ ਤੇ ਦੁੱਖ ਆਜ਼ਾਰ ਆਇਆ ਕੁੰਬੇ ਦਾ ਕੁੰਬਾ ਕੁਰਬਾਨ ਕਰਕੇ ਆਪ ਖੁਸ਼ੀ ਦੇ ਨਾਲ ਹੋਣ ਨਸਾਰ ਆਇਆ ਸਿਰ ਸਜਦੇ ਵਿੱਚ ਕਟਾ ਦਿੱਤਾ ਜ਼ਲਜ਼ਲਾ ਵਿੱਚ ਸੰਸਾਰ ਆਇਆ ਜਦੋਂ ਚੜਿਆ ਨੇਜ਼ੇ ਹੁਸੈਨ ਦਾ ਸਿਰ ਇਹ ਮੰਜ਼ਰ ਵੇਖ ਈਓ ਮੈਂ ਵੀ ਬਾਜ਼ੀ ਹਾਰ ਆਇਆ ਤੇ ਸਮਝੋ ਮੇਰੇਆਂ ਖਿਆਲਾਂ ਤੇ ਪਿਆ ਪਾਣੀ ਹਾਂ ਇਹ ਮੇਰੀ ਸ਼ਕਿਸਤ ਦਾ ਜਦੂ ਸੀ ਬਾਹਰ ਆਇਆ ਜਦੋਂ ਚੜਿਆ ਨੇਜ਼ੇ ਸੀਸ ਹੁਸੈਨ ਜਦੋਂ ਮੰਜ਼ਰ ਹੋ ਰਹੀ ਕੋਈ ਅਜਬ ਅਸਵਾਰ ਆਇਆ ਕਰਕੇ ਨੇਜ਼ੇ ਤੇ ਖਤਮ ਕੁਰਾਨ ਸਹਰਾ ਫੇਰ ਮੰਨੂ ਕਰਨ ਖਬਰਦਾਰ ਆਇਆ ਦਸੋ ਇਸ਼ਕਾ ਕਿਦੀ ਜਿੱਤ ਹੋਈ ਅੱਜ ਕੋਣ ਕੋਈ ਜ਼ੇਰ ਬਾਹਰ ਆਇਆ ਤੇ ਅਦਬ ਨਾਲ ਮੈਂ ਗਰਦਨ ਝੁਕਾ ਦਿੱਤੀ ਅਜ਼ਰਤੀ ਸ਼ਕਾ ਖਿਆ ਅਦਬ ਨਾਲ ਮੈਂ ਗਰਦਨ ਝੁਕਾ ਦਿੱਤੀ ਜ਼ਬਾਨ ਤੇ ਐਸੀ ਲਫ਼ਜ਼ ਇਕਰਾਰ ਆਇਆ ਜਨਾਬ ਜਿੱਥੇ ਵੀ ਜਾਵਾਂਗਾ ਕਹਾਂਗਾ ਮੈਂ ਤੇ ਬਾਜ਼ੀ ਮਾਮ ਹੁਸੈਨ ਅਗੇ ਆਰ ਆਇਆ ਫਤਿਹ ਦਾ ਨਾਮ ਹੈ ਆਪਦੇ ਨਾਮ ਉਤੇ ਦੋ ਜਾਨ ਅੰਦਰ بار بار ਆਇਆ ਤੇ ਘਾਟ ਉਤੇ ਵੀ ਪੈਰ ਆਪਦਾ ਸੀ ਆਪ ਦੀ ਮਦਦ ਬਿਨ ਨਹੀਂ ਕੋਈ ਪਾਰ ਆਇਆ ਜਿਹੜਾ ਮੇਰੇ ਵੱਲ ਆਇਆ ਆਪ ਦੇ ਪੇਸ਼ ਕਰਸਾਂ ਇਹ ਜਿਹੜਾ ਲਾ ਕੇ ਦਰਦ ਦਰਅਸ ਆਇਆ ਜਨਾਬ ਜਿੱਧਰ ਤੁਸੀਂ ਹੋ ਰੱਬ رسول ਉਧਰ ਜਨਾਬ ਫਾਤਿਮਾ हसन ਐਦਰ ਇਕਰਾਰ ਆਇਆ ਪੜ ਦਰੂਦ ਸਲਾਤ ਪੰਜਾਂ ਦੇ ਨਾਮ ਉਤੇ ਇਹ ਨਾਲ ਯਕੀਨ ਦੇ ਕਰ ਇਤਬਾਰ ਆਇਆ ਪਰ ਕਸੂਰਮੰਦ ਹਜ਼ੂਰ ਦੇ ਦਰ ਉਤੇ ਉਹ ਮਾਫੀ ਲੈਣ ਗੁਨਾਹਗਾਰ ਆ ਬਾਬੇ ਜੀ ਲਿਖਦੇ ਨੇ ਖੈਬਰ ਫਤਹ ਤੇ ਮੁਸ਼ਕਲ ਨਾ ਹੱਲ ਹੁੰਦੀ ਖੈਬਰ ਫਤਹ ਤੇ ਮੁਸ਼ਕਲ ਨਾ ਹੱਲ ਹੁੰਦੀ ਜੇ ਨਾ ਹਦਰੇ ਇਕਰਾਰ ਹੰਦੇ ਉਹ ਬਤਰ ਤਨ ਨਾ ਸਦਕੇ ਹੁਸੈਨ ਕਰਦਾ ਐ ਕਦੇ ਦੀਨ ਤੇ ਨਾ ਮੌਸਮ ਬਹਾਰ ਹੰਦੇ ਫਜ਼ਲ ਕਰਮ ਤੇ ਤਰਸ ਦੀ ਗੱਠ ਬਨ ਕੇ ਜੇ ਨਾ ਕੰਬਲੀ ਵਾਲੇ ਸਰਕਾਰ ਆਉਂਦੇ ਜਨਤਾ ਵਹਿਲੀਆਂ ਦੋਜ਼ਖੀ ਭੀੜ ਕਸੂਰ ਮੰਦਾਏ ਦੇ ਵਿੱਚ ਕਿਵੇਂ ਗੁਨਾਹਗਾਰ ਹੰਦੇ ਕੁਫਰ ਤੇ ਸ਼ਿਰਕ ਦੇ ਘਾਰ ਮਕਾਨ ਹੋਈ ਮਾਲਕ ਆਏ ਨੇ ਜਦੋਂ ਦੋ ਜਾਨ ਵਾਲੇ ਕੁਫਰ ਤੇ ਸ਼ਿਰਕ ਦੇ ਘਾਰ ਮਕਾਨ ਹੋਈ ਮਾਲਕ ਆਏ ਨੇ ਜਦੋਂ ਦੋ ਜਾਨ ਵਾਲੇ ਇਹਦੀ ਸ਼ਾਨ ਦੇ ਵਿੱਚ ਬਿਆਨ ਸਾਰਾ ਇਹ ਰਾਹ ਦੱਸਦੇ ਨੇ ਮਾਨ ਕੁਰਾਨ ਵਾਲੇ ਉਹ ਸੂਰਜ ਦੀਨ ਦਾ ਚੜਿਆ ਮਾਰ ਲਾਟਾਂ ਖੁੱਲ ਪਏ ਨੇ ਰਾਜ ਤੋਹੀਦ ਰਫਾਨ ਵਾਲੇ ਤੁਸੀਂ ਪੜੋ ਦਰੂਦ ਕਸੂਰ ਮੰਦਾ ਇਹ ਜ਼ਮੀਨ ਵਾਲੇ ਤੇ ਅਸਮਾਨ ਵਾਲੇ ਕੁਫਰ ਸ਼ਰਕ ਥੀ ਹੋਈ ਸਵੇਰ ਇਕਦਮ ਜਦੋਂ ਚੜਿਆ ਦੋ ਜਹਾਂ ਦਾ ਚੰਨ ਉਹ ਸ਼ਾਨਾ ਵੇਖ ਜ਼ਮੀਨ ਤੇ ਮੁਹੰਮਦ ਅਮੀਨ ਦੀਆਂ ਟੋਟੇ ਹੋ ਗਿਆ ਸੀ ਅਸਮਾਨ ਦਾ ਚੰਨ ਉਹ ਲੰਬੂ ਜ਼ੁਲਮ ਦੇ ਬੁਝ ਗਏ ਨੇ ਵਾਂਗ ਦੀਵੇ ਜਦੋਂ ਚੜਿਆ ਸੀ ਹਾਦਰ ਦੀ ਸ਼ਾਨ ਦਾ ਚੰਨ ਉਹਦਾ ਮਾਹ ਰਮਜ਼ਾਨ ਤੇ ਈਦ ਕਾ ਦੀ ਕਸੂਰ ਮੰਦ ਉਹ ਜਿਸ ਡਿਠਾ ਹੀ ਨਹੀਂ ਆਪਣੇ ਈਮਾਨ ਦਾ ਚੰਨ ਇਹ ਸੂਰਜ ਚੰਨ ਵੀ ਜਿਨ੍ਹਾਂ ਦੀ ਮਾਨ ਟੁਰਦਾ ਰੱਬ ਉਹਨਾਂ ਤੋਂ ਕਿਧਰੇ ਵਖਦ ਸੀ ਨਬੀ ਤੇ ਨਬੀ ਸੀ ਅਲੀ ਦੀ ਖੋਹ ਵਾਲਾ ਸਾਰੀ ਦੁਨੀਆ ਚ ਫੋਲ ਕੇ ਇੱਕ ਦਸੀ ਸ਼ਰਬਤ ਕਾਤਲਾਂ ਨੂੰ ਬਚੜੇ ਰਾਏ ਮੌਲਾ ਜੇ ਕੋਈ ਦਿੰਦਾ ਡਿੱਠਾ ਹੀ ਤੇ ਬੇਸ਼ੱਕ ਦਸੀ ਆ ਭੰਨ ਕੇ ਮਜ਼ਬ ਦਾ ਬਾਰਡਰ ਕਸੂਰ ਮੰਦਾ ਪਿਆ ਨਿਸ਼ਾਨ ਐਦਰੀ ਨਹੀਂ ਚੱਕ ਦਸੀ ਤੇ ਬੰਦਾ ਸਿਫਤ ਕੀ ਉਸ ਦੀ ਕਰ ਸਕਦਾ ਆਸ਼ਿਕ ਰੱਬ ਹੈ ਜਿਸ ਅਸੀਂ ਨੂੰ ਤੇ ਉਹ ਲੱਖਾਂ ਯੂਸਫੀ ਹੁਸਨ ਪੇ ਹੋਣ ਸਦਕੇ ਉਹਦੇ ਇੱਕ ਇੱਕ ਵਾਲ ਮਹਿੰ ਉਤੇ ਉਹ ਦੇ ਜਿਆ ਕੋਈ ਬੇ ਮਿਸਾਲ ਸੋਹਣਾ ਆਇਆ ਹੋਰ ਨਹੀਂ ਬਣ ਜ਼ਮੀਨ ਉਤੇ ਜੇ ਜ਼ਮੀਨ ਤੇ ਨਹੀਂ ਕਸੂਰ ਮੰਦਾ ਗਿਆ ਕੋਣ ਅਰਸ਼ ਬਰੀਨ ਉਤੇ ਤੇ ਫਿਰ ਬਾਬੇ ਰੀ ਲਿਖਦੇ ਨੇ ਬੇਸ਼ੱਕ ਅਰਸ਼ ਮੁਹੱਲਾ ਦਾ ਬੜਾ ਰਤਬਾ ਬੇਸ਼ੱਕ ਅਰਸ਼ ਮੁਹੱਲਾ ਦਾ ਬੜਾ ਰਤਬਾ ਪਰਸ਼ਾਨਾ ਵੱਧ ਨੇ ਉਸ ਜ਼ਮੀਨ ਦੀਆਂ ਜਿੱਥੇ ਹਜ਼ੂਰ ਦਾ ਆਇਆ ਸੀ ਨੂਰ ਅਨਵਰ ਲਾਟਾਂ ਚਮਕੀਆਂ ਨੇ दुरे यतीम दिया जनता तो वध दिया दलिया ने जिथे तलिया लगिया ममंद अमीन दिया तक तक मदीने वाल कसूरमंदा अखा पक गई या, अरश अजीम दिया ते करे जो दयाबाद हजूर बंदा मुसलमान पर मोमन नहीं हो सकता करे जो दयाबादा हजूर बंदा मुसलमान पर मोमन नहीं हो सकता जिक्र खुदा खुदा प्या करे ਐ ਮੁਹੰਮਦ ਦੇ ਨਾਮ ਬਾਜੂ ਦਿਲ ਤੂੰ ਕਫਰ ਦਾ ਦਾਗ ਨਹੀਂ ਧੋ ਸਕਦਾ ਅਦਬ ਖੁਲਕ ਤੂੰ ਹੋਵੇ ਸੋ ਦਿਲ ਖਾਲੀ ਨਾ ਹੀ ਦਰਦ ਹੁਸੈਨ ਵਿੱਚ ਉਹ ਰੋ ਸਕਦਾ ਪੜੇ ਤਾਂ ਜਿੱਤ ਹੋਵੇ ਨਮਾਜ਼ੀ ਕਸੂਰ ਮੰਨ ਦੋ ਜੰਤੀ ਕਦੇ ਨਹੀਂ ਹੋ ਸਕਦਾ ਪੜੇ ਤਾਂ ਜਿੱਤ ਹੋਵੇ ਨਮਾਜ਼ੀ ਕਸੂਰ ਮੰਨ ਦੋ ਜੰਤੀ ਕਦੇ ਨਹੀਂ ਹੋ ਸਕਦਾ ਐਦਰ ਐਦਰ